बिस्मिल्लाहिर्रहमानिर्रहीम, अस्सलाम वालेकुम फ्रेंड्स, कैसे हैं आप सब लोग। उम्मीद है आप सब ठीक ठाक होंगे। दोस्तों, आप देख रहे हैं टीएस नॉलेज टीवी यूट्यूब चैनल। वेलकम टू आवर यूट्यूब चैनल। दोस्तों, आज मैं मौजूद हूं बाजवा बफलो फार्म व्याड़ी में। आज की इस वीडियो में हम डिस्कस करेंगे कि गब्बन जोटी फार्मिंग क्या चीज़ है। चूँकि आपको पता है कि इस फार्म पर जो नीली की जोटियाँ हैं वो ख़रीद कर लाई जाती हैं, उनको तैयार किया जाता है और तैयार करने के बाद सेल किया जाता है। तो आज की इस वीडियो में हम जो इस फार्म के ऑनर हैं उमर हयात बाजवा साहब, उनसे पूछेंगे कि ये जोटियां कहां से ख़रीदते हैं, उनको क्या खुराक देते हैं, जब जोटियों को फार्म पे लेके आ जाते हैं तो क्या प्रोटोकॉल होता है, 200 गबन जोटी जो इन्होंने तैयार की है उस पे इनका कितना ख़र्चा है, एक जोटी को तैयार करने में कितना ख़र्चा आ जाता है, 200 जानवरों के लिए कितने मुलाजमों की ज़रूरत होती है, कितनी ज़मीन की ज़रूरत है और कित खुराक क्या दे रहे हैं। तो दोस्तों, आइए चलते हैं, आज आपको मिलवाते हैं जी उमर हयात बाजवा साहब से। वीडियो को शुरू से लेकर एंड तक देखिएगा और बाकी दोस्तों के साथ लाजमी शेयर कीजिएगा, वीडियो बहुत ही ज़्यादा मालूमती होगी। तो आइए दोस्तों। अस्सलाम वालेकुम जी। वालेकुम सलाम। सर अपना तारुफ करवा दो। उमर हयात बाजवा, फुल मोहसिन शाह, वैड़ी, लुडन रोड जी। अच्छा सर, इसलिए इस फार्म से कितने जानवर ने टोटल? 200 तो जी, पौने 200 तो 200 जानवर ने जड़ियाँ चोटियाँ ने इसलिए तैयार ने। अच्छे, सारे पहले जानवर तैयार ने? हाँ जी, सारिया पहले तैयार ने जी, पौने 200 जानवर। अच्छे, कितने कितने महीने दियाँ ने गबन? ये कोई 7 महीने दी, कोई 8 महीने दी, कोई 9 महीने दी, इस रेंज में सारिया गबना ने जी। कोई 10 महीने तैयार, कुछ तैयार ने, चंद तैयार ने जी। अच्छा अच्छा सर, थोड़ा जहा साढ़े किसानों को जरा यह दस दौ साडे आडियंस नूं कि ये जोटियां तुसीं कित्थों खरीदियां ने? ये मैं जी अपने इलाके चों, लुडन चों, साइड तो जिथों चंगी मैनूं झोटी मिले मैं उत्थों झोटी लै लैंदा। मैं मंडियां च ज़्यादा नहीं पसंद करना जाना, मैं लोकल जाके जिथों ही मैनूं शौक वाली जगह तो जिथों मिले अच्छी झोटी मिले मैं उत्थों झोटी खरीद लैंदा। मैं चंगी झोटी लैंदा, माड़ी झोटी मैं नहीं खरीदना। मेरे इलाके च व्यापारियों नूं, बहुत सारे लोगों नूं मैनूं पता है उन्हां नूं कि बाजवा माड़ी झोटी नहीं लैंदा, मैं माड़ी झोटी खरीदता ही नहीं। अच्छा सर, यह दसो कि जिहड़ी तुसीं झोटियां खरीदियां ने, तुहाडी एवरेज कीमत खरीद किन्नी है, किन्नी पई है ते फार्म दे उत्ते? ये सानूं जी 1,25,000 तो लागे 30 तक साडी खरीद है। अच्छा, जी तुम झोटियाँ खरीदे हो, किस उम्र खरीदे हो? ये असी जी बिल्कुल जवान दुंदियाँ ने या खीरी है झोटी लैने या दुंदी लैने, उन्हें तो छोटी क्यों झोटी नहीं लेंगे असी जी। अच्छा, जी तुम झोटियाँ खरीदने इन्होंने कोई इस तरह भी होया कि झोटियाँ पिछू ही गबना हो? नहीं जी, असी पिछू गबन वाली झोटी लेंदे ही नहीं, असी आप अपना साडा ब्रीडर है, असी आप ही उन्होंने लिया के इतने आप ही नवे दुध करवाने जी। असी वो झोटियाँ नहीं खरीदते जिड़िया पिछू सून वाली हो जी। अच्छा, जड़िया गबना हो नहीं खरीदते? वो नहीं खरीदते जी। अच्छा अच्छा, तो सर इन्हों पाते की हो? इन्हों असी सैलेज पाने जी, सर्दियों मौसम नाल असी इन्हों बरसीन भी पाने, इन्हों ज्वार भी पाई दी है, मौसम के पट्ठे भी पाई देने ते सैलेज भी पाई दे, ज़्यादा सैलेज पैंदा इन्हों का जायका चेंज कराने वास्ते, इन्होंने पट्ठे भी यूज होंगे ने। और मैं इन्हों रेगूलर जरा असी इन्हों एक सरों का तेल भी देने। अच्छा, सरसों का तेल तुसी किस तरह देंदे हो और किन्ना देंदे हो और क्यों देंदे हो? सरसों का तेल जिहड़ी मझां सैलेज खांदियां ने उन्हां नूं वाधी ज़्यादा हुंदी है, खुशकी ज़्यादा सैलेज करदा, उहदे वास्ते असीं सरसों का तेल जिहड़ा उत्ते यूज़ करवाने आ, दूसरे दिन सैलेज दे उत्ते ही उहनूं यूज़ करवा देईदा। एक मझ नूं किन्ना तेल देंदे हो डेली? उहनूं 100 ग्राम जिहड़ा ना जी डेली तेल मिल जाता जी। अच्छा, मतलब दूसरे दिन या रोज़ाना? नहीं जी, उहनूं दूसरे तीसरे दिन 100 दे मकदार नाल दूसरे तीसरे दिन दे देईदा तेल। अच्छा अच्छा, ठीक हो गया। सर ये थोड़े को 200 जानवर वास्ते किन्ने बंदे ने जो इस लेबर किन्ने ने जो बंदे मैनेज कर रहे हैं? सर वो बंदे से मेरे को 5 ने इंदे ते जेड़े इन्हां नूं जेड़ा ना सैलेज और इन्हां दी देखभाल वास्ते रखे ने, वो 5 बंदे ने। मतलब 40 जानवरों का एक बंदा? हाँ जी, 40 जानवरों का एक बंदा जी। मैनेज हो जाता? हो जाता जी, क्योंकि सैलेज पाना हुंदा जी, तो पट्ठिया थोड़ा बहुत मसला रहिंदा, सैलेज ईजीली 5 बंदे पट्ठे उन्होंने संभाल लेंदे ने, देख लेंदे ने हर तरह। अच्छा अच्छा, लेबर की थोड़े को सैलरी की चल रही, की सैलरी दे रहे हो? लेबर नूं जी मैं 12,000 तो 15,000 रुपया दे रहा, प्लस दुध वगैरह और उन्होंने उन्होंने खाना रैश वो सब कुछ मैं इतने नाल ही बंदोबस्त किया है। उन्होंने जो जरूरियात जिंदगी दी बाकी भी चीज़ा ने वो भी दे दी ने। और मेरे तो जो बंदे ने मेरे को सारे कोई 10-10, 15-15, 20-20 साल तो ने। और बिजली का बिल वगैरह? बिजली का बिल कोई चीज़ उन्होंने नहीं देनी पैंदी जी, सारा कुछ मैं देना है जी। वो हत्ता के कोई उन्होंने खुशी गमी आ जाए, कोई फौतगी हो जाए, उन्हें भी मामलात मैंने उन्हें वेखने होंगे ने उन्होंने। अच्छा सर, 200 जानवरों वास्ते थोड़े को जमीन कितनी है? मेरे को जी 2 मरबे ने इन वास्ते। अच्छा।
ਤੀਹ ਤੋਂ ਪੈਂਤੀ ਏਕੜ ਮੇਰਾ ਜਿਹੜਾ ਸੈਲੇਜ ਹੀ ਬਣਦਾ ਰਹਿੰਦਾ, ਬਾਕੀ ਦੂਸਰੀ ਫਸਲ ਮੈਂ ਬੀਜ ਲੈਂਦਾ। ਤੀਹ ਪੈਂਤੀ ਏਕੜ, ਪੈਂਤੀ ਕੁ ਏਕੜ ਮੇਰਾ ਸੈਲੇਜ ਬਣਦਾ, ਔਰ ਮੈਂ ਸਾਲ 'ਚ ਤਿੰਨ ਦਫ਼ਾ ਸੈਲੇਜ ਬਣਾਉਂਦਾ। ਅੱਛਾ, ਸਾਲ 'ਚ ਤਿੰਨ ਦਫ਼ਾ ਬਣਾਉਂਦੇ ਹੋ? ਹਾਂਜੀ, ਮੈਂ ਸਾਲ 'ਚ ਸੈਲੇਜ ਤਿੰਨ ਦਫ਼ਾ ਬਣਾਉਂਦਾ ਜੀ। ਅੱਛਾ, ਪੈਂਤੀ ਏਕੜ ਦੇ ਉੱਤੇ 200 ਦੀ ਫਾਰਮਿੰਗ ਕੀਤੀ ਜਾ ਸਕਦੀ ਹੈ? ਮਤਲਬ ਕਨਸੈਪਟ ਹੈ ਕਿ ਜੀ ਇੱਕ ਏਕੜ ਉੱਤੇ 5 ਜਾਨਵਰ ਰੱਖੇ ਜਾ ਸਕਦੇ ਨੇ, ਲੇਕਿਨ ਤੁਸੀਂ 6-7 ਰੱਖ ਰਹੇ ਹੋ। ਹਾਂਜੀ, ਉਹਦੇ ਨਾਲ ਮੈਂ ਪੱਠੇ ਵੀ ਨਾ ਜੀ 15-20 ਏਕੜ ਪੱਠੇ ਵੀ ਰੱਖੇ ਨੇ, ਜਿਹੜੇ ਕਿ ਉਹ ਵੀ ਨਾਲ ਇਸ ਯੂਜ ਹੁੰਦੇ ਨੇ, ਅਤੇ ਸੈਲੇਜ ਵਿੱਚ ਮੈਂ ਤੂੜੀ ਵੀ ਜਿਹੜਾ ਨਾ ਉਹ ਵੀ ਯੂਜ ਕਰਵਾਉਂਦਾ ਜੀ। ਅੱਛਾ ਸਰ, ਇਹ ਦੱਸੋ ਕਿ ਇੱਕ ਜੋਟੀ ਤਿਆਰ ਕਰਨ ਦੇ ਤੁਹਾਡਾ ਤਕਰੀਬਨ ਕਿੰਨਾ ਅਰਸਾ ਲੱਗ ਜਾਂਦਾ ਹੈ, ਕਿੰਨੇ ਮਹੀਨੇ ਤੁਹਾਡੀ ਜੋਟੀ ਤਿਆਰ ਹੋ ਜਾਂਦੀ? ਜਨਾਬ, ਇਹ ਸਾਲ 'ਚ ਝੋਟੀਆਂ ਤਕਰੀਬਨ ਸਾਰੀਆਂ ਤਿਆਰ ਹੋ ਜਾਂਦੀਆਂ ਨੇ ਮੇਰੀਆਂ, ਇੱਕ ਸਾਲ ਦੀ ਟਾਈਮਿੰਗ ਵਿੱਚ ਜਿਹੜਾ ਉਹ 10-12 ਮਹੀਨੇ 'ਚ ਤਿਆਰ ਹੋ ਜਾਂਦੀਆਂ ਨੇ। ਅੱਛਾ, ਇੱਕ ਝੋਟੀ 'ਤੇ ਤੁਹਾਡਾ ਖਰਚਾ ਕਿੰਨਾ ਕੁ ਆ ਜਾਂਦਾ? ਇਹ ਜੀ 60-70 ਹਜ਼ਾਰ ਰੁਪਇਆ ਇੱਕ ਝੋਟੀ ਦਾ ਖਰਚਾ ਆ ਜਾਂਦਾ। ਅਤੇ ਅਗਰ ਉਹਦੀ ਅੱਛੀ ਦੇਖਭਾਲ ਕੀਤੀ ਜਾਵੇ ਤਾਂ ਮੇਰਾ 60-70 ਹਜ਼ਾਰ ਰੁਪਇਆ ਖਰਚਾ ਆਉਂਦਾ। ਹਾਂਜੀ, ਆਪਣੀ ਜ਼ਮੀਨ, ਲੋਕ ਕਹਿੰਦੇ ਨੇ ਘੱਟ ਆਉਂਦਾ, ਲੇਕਿਨ ਮੈਂ ਨਹੀਂ ਇਸ ਗੱਲ ਦੇ ਇਤਫਾਕ ਕਰਦਾ ਕਿ 60-70 ਹਜ਼ਾਰ ਰੁਪਇਆ ਜਿਹੜਾ ਨਾ ਜੀ ਉਹ ਖਰਚਾ ਝੋਟੀ ਦਾ ਸਾਲ ਦਾ ਆਉਂਦਾ ਉਹਦੇ 'ਤੇ। ਅੱਛਾ, ਇਸ ਦਾ ਮਤਲਬ ਹੈ ਕਿ ਤੁਹਾਨੂੰ ਇੱਕ ਜਾਨਵਰ 2-10, 2-20, 2 ਲੱਖ ਦੇ ਉੱਤੇ ਪਾਉਂਦਾ? ਹਾਂਜੀ, ਮੈਨੂੰ ਜਾਨਵਰ ਜਿਹੜਾ ਨਾ 2-30-35 ਦੇ ਉੱਤੇ ਚਲਾ ਜਾਂਦਾ ਮੇਰਾ ਜੀ। ਅੱਛਾ, ਜਾਨਵਰ। ਹਾਂਜੀ, ਠੀਕ ਹੋ ਗਿਆ। ਅਤੇ ਇਸ ਨੂੰ ਜਦੋਂ ਤੁਸੀਂ ਜਾਨਵਰ ਖਰੀਦਦੇ ਹੋ, ਫਾਰਮ 'ਤੇ ਲਿਆਉਂਦੇ ਹੋ, ਤਾਂ ਉਸ ਨੂੰ ਤੁਹਾਡਾ ਕੀ ਪ੍ਰੋਟੋਕੋਲ ਹੁੰਦਾ, ਕਿਹੜੀ ਕਿਹੜੀ ਚੀਜ਼ਾਂ ਨੇ ਜਿਹੜੀਆਂ ਤੁਸੀਂ ਵੇਖਦੇ ਹੋ? ਜਦੋਂ ਮੈਂ ਫਾਰਮ 'ਤੇ ਲਿਆਉਂਦਾ, ਮੈਂ ਇੱਕ ਅਲੱਗਾ ਸ਼ੈੱਡ ਬਣਾਇਆ ਉਹਨਾਂ ਵਾਸਤੇ, ਆਉਂਦਿਆਂ ਉਹਨਾਂ ਦੀ ਵੈਕਸੀਨ ਕਰਵਾਈ ਦੀਏ, ਉਹਨਾਂ ਨੂੰ ਸਪਰੇਅ ਕਰਵਾਉਂਦੇ ਹਾਂ, ਉਹਨਾਂ ਦੀ ਡੀਵਰਮਿੰਗ ਕਰਵਾਉਂਦੇ ਹਾਂ, ਔਰ ਮੈਂ 15 ਦਿਨ ਜਿਹੜਾ ਉਹਨੂੰ ਦੂਸਰੇ ਡੰਗਰਾਂ ਦੇ ਨਾਲ ਨਹੀਂ ਉਹਨਾਂ ਨੂੰ ਵਾੜਨਾ ਹੁੰਦਾ, ਉਹਨਾਂ ਦਾ ਵੈਕਸੀਨ ਦਾ ਪ੍ਰੋਸੀਜਰ ਪੂਰਾ ਹੋਣ ਤੋਂ ਬਾਅਦ ਉਹ ਦੂਸਰੇ ਜਾਨਵਰਾਂ ਨਾਲ ਜਿਹੜਾ ਉਹਨੂੰ ਛੱਡਿਆ ਜਾਂਦਾ। ਅੱਛਾ, ਵੈਕਸੀਨ ਲੋਕਲ ਕਰਵਾਉਂਦੇ ਹੋ, ਸਰਕਾਰੀ ਜਾਂ ਕਿ ਖੁਦ ਖਰੀਦਦੇ ਹੋ? ਨਹੀਂ, ਮੈਂ ਖੁਦ ਖਰੀਦਣਾ, ਔਰ ਮੈਂ ਨਾ ਇੰਪੋਰਟਡ ਕਰਨਾ, ਲੋਕਲ ਮੈਂ ਵੈਕਸੀਨ ਨਹੀਂ ਕਰਵਾਉਂਦਾ, ਇੰਪੋਰਟਡ ਕਰਾਈ ਦੀ ਹੈ, ਔਰ ਮੈਂ ਖੁਦ ਖਰੀਦਣਾ, ਮੈਂ ਹਸਪਤਾਲ ਵਗੈਰਾ ਤੋਂ ਗੌਰਮੈਂਟ ਤੋਂ ਨਹੀਂ ਲੈਂਦਾ। ਅੱਛਾ, ਜਦੋਂ ਤੁਸੀਂ ਝੋਟੀ ਖਰੀਦਣ ਜਾਂਦੇ ਹੋ, ਝੋਟੀ ਦੀ ਤੁਸੀਂ ਕਿਹੜੀ ਕਿਹੜੀ ਚੀਜ਼ਾਂ ਵੇਖਦੇ ਹੋ? ਝੋਟੀ ਜਦੋਂ ਮੈਂ ਖਰੀਦਣ ਜਾਂਦੇ ਹਾਂ, ਝੋਟੀ ਦੀ ਚਮੜੀ ਬਰੀਕ ਹੋਣੀ ਚਾਹੀਦੀ ਹੈ, ਕੋੜੀ ਨਹੀਂ ਹੋਣੀ ਚਾਹੀਦੀ, ਸਿੰਗ ਬਰੀਕ ਛੋਟਾ ਹੋਵੇ, ਅੱਖ ਸਫੇਦ ਹੋਵੇ, ਕੱਦ ਹੋਵੇ ਝੋਟੀ ਦਾ, ਪੁੱਠਾ ਚੌੜਾ ਹੋਵੇ, ਹਾਂਜੀ, ਗਰਦਨ ਲੰਮੀ ਹੋਵੇ, ਸਰ ਜਿਹੜਾ ਉਹ ਉਹਦਾ ਛੋਟਾ ਹੋਵੇ, ਸਿੰਘ ਛੋਟਾ ਹੋਵੇ ਜੀ, ਹਾਂਜੀ, ਸੋਹਣਾ ਹੋਵੇ ਜੀ, ਕਿੰਗਰੀ ਵਾਲਾ ਹੋਵੇ ਜਾਂ ਦੂਜਾ ਹੋਵੇ, ਛੋਟਾ ਹੋਵੇ ਸਿੰਘ। ਅੱਛਾ, ਜ਼ਿਆਦਾ ਝੋਟੀਆਂ ਤੁਸੀਂ ਕਿਹੜੇ ਇਲਾਕੇ 'ਚੋਂ ਖਰੀਦਦੇ ਹੋ? ਜ਼ਿਆਦਾ ਮੈਂ ਲੁੱਡਨ ਦੀ ਸਾਈਡ 'ਤੇ ਉੱਤਲੇ ਪਾਸੇ ਦਰਿਆ ਦੇ ਨਾਲ ਨਾਲ ਜਿੰਨਾ ਏਰੀਆ, ਇੱਥੋਂ ਜ਼ਿਆਦਾ ਝੋਟੀ ਖਰੀਦਣਾ ਜੀ। ਅੱਛਾ, ਇਹ ਨੀਲੀ ਬੈਲਟ ਹੈ, ਰਾਵੀ ਬੈਲਟ ਹੈ? ਨਹੀਂ ਜੀ, ਇਹ ਨੀਲੀ ਬੈਲਟ ਹੈ, ਪਿਓਰ ਨੀਲੀ ਹੈ ਜੀ। ਅੱਛਾ, ਇਹ ਲੁੱਡਨ ਤੋਂ ਲਾ ਕੇ ਪਾਕ ਪਤਨ ਤੱਕ ਸਾਰਾ ਜਿਹੜਾ ਨਾ ਜੀ ਇਹ ਨੀਲੀ ਹੈ। ਠੀਕ ਹੋ ਗਿਆ। ਅਤੇ ਅੱਛਾ, ਇਹ ਹੁਣ ਤੁਹਾਡੀਆਂ ਸਾਰੀ ਝੋਟੀਆਂ ਫਾਰ ਸੇਲ ਨੇ? ਹਾਂਜੀ, ਇਹ ਸਾਰੀਆਂ 200 ਮੇਰੀ ਝੋਟੀ ਜਿਹੜੀ ਨਾ ਫਾਰ ਸੇਲ ਹੈ ਜੀ। ਅੱਛਾ ਸਰ, ਇੱਕ ਝੋਟੀ ਨੂੰ ਤੁਸੀਂ ਕਿੰਨਾ ਸਾਲੇ ਦਿੰਦੇ ਹੋ? ਜਦੋਂ ਛੋਟੀ ਹੁੰਦੀ ਹੈ ਉਦੋਂ ਤਾਂ 15 ਕਿਲੋ ਹੁੰਦੀ ਹੈ, ਫਿਰ 20 ਕਿਲੋ ਖਾਣ ਲੱਗ ਪੈਂਦੀ ਹੈ, ਇਸ ਟਾਈਮ ਮੇਰੀਆਂ ਝੋਟੀਆਂ 25 ਕਿਲੋ ਸੈਲੇਜ ਖਾ ਰਹੀਆਂ ਨੇ। ਅੱਛਾ, 25 ਕਿਲੋ ਸੈਲੇਜ, ਤੂੜੀ ਵਗੈਰਾ ਇਸਤੇਮਾਲ ਨਹੀਂ ਕਰਦੇ? ਜੀ, 5 ਕਿਲੋ ਤੂੜੀ ਇਸਤੇਮਾਲ ਕਰਦੇ ਹਾਂ ਜੀ। ਅੱਛਾ, ਇੱਕ ਝੋਟੀ ਨੂੰ 20-25 ਕਿਲੋ ਸੈਲੇਜ ਪਲੱਸ 5 ਕਿਲੋ ਤੂੜੀ? ਹਾਂਜੀ। ਅੱਛਾ, ਇਹ ਕਿੰਨੇ 'ਚ ਪੈ ਜਾਂਦਾ? ਇਹ ਸੈਲੇਜ ਕਿਉਂਕਿ ਮੈਂ ਖੁਦ ਤਿਆਰ ਕਰਨਾ, ਮੈਨੂੰ 130-135 ਰੁਪਏ 'ਚ ਸੈਲੇਜ ਘਰ ਪੈਂਦਾ ਜੀ। ਅੱਛਾ, ਮੈਂ ਬਾਹਰੋਂ ਨਹੀਂ ਸੇਲ ਕਰਦਾ, ਮੈਂ ਆਪਣਾ ਹੀ ਖੁਦ ਤਿਆਰ ਕਰਕੇ ਜਿਹੜਾ ਨਾ ਜੀ ਉਹ ਸੈਲੇਜ ਡੰਗਰਾਂ ਨੂੰ ਪਾਉਂਦੇ ਹਾਂ। ਅੱਛਾ, ਬਾਦੀ ਵਾਸਤੇ ਤੁਸੀਂ ਕੋਈ ਮਸਾਲਾ ਵਗੈਰਾ ਵੀ ਇਸਤੇਮਾਲ ਕਰਦੇ ਹੋ? ਹਾਂਜੀ, ਬਾਦੀ ਉਸ 'ਤੇ ਮਸਾਲਾ ਅਸੀਂ ਬਣਾ ਕੇ ਰੱਖੇ ਨੇ ਜੀ, ਉਹ ਰੈਗੂਲਰ ਮਸਾਲੇ ਦੇਈਦੇ ਨੇ। ਅੱਛਾ, ਮਸਾਲੇ ਕਿਸ ਤਰ੍ਹਾਂ ਦਿੰਦੇ ਹੋ? ਸੈਲੇਜ ਦੇ ਵਿੱਚ ਹੀ ਮਿਕਸ ਕਰਦੇ ਹੋ ਜਾਂ ਕਿ ਮੂੰਹ ਫੜ ਕੇ ਦਿੰਦੇ ਹੋ? ਨਹੀਂ ਜੀ, ਜ਼ਿਆਦਾ ਅਸੀਂ ਜਿਹੜਾ ਉਹ ਸੈਲੇਜ ਦੇ ਉੱਤੇ ਇਸਤੇਮਾਲ ਕਰਦੇ ਹਾਂ। ਅਗਰ ਕੋਈ ਝੋਟੀ ਜਾਂ ਕੋਈ ਡੰਗਰ ਇੰਝ ਦਾ ਮਹਿਸੂਸ ਕਰਦੇ ਹੋਈਏ ਕਿ ਇਹਨੂੰ ਜ਼ਿਆਦਾ ਮਸਲਾ, ਤਾਂ ਉਹਦਾ ਮੂੰਹ ਫੜ ਕੇ ਦੇ ਦਿੱਤਾ, ਬਾਕੀ ਸਭ ਨੂੰ ਨਾ ਸੈਲੇਜ ਦੇ ਉੱਤੇ ਪਾ ਦਈਦਾ। ਅੱਛਾ, ਮਸਾਲਾ ਕਿਹੜਾ ਇਸਤੇਮਾਲ ਕਰਦੇ ਹੋ, ਕੀ ਪਾਉਂਦੇ ਹੋ? ਮਸਾਲਾ ਜਿਹੜਾ ਨਾ ਅਸੀਂ ਜੀ ਤੁੰਮੇ ਨੇ, ਨਿੰਬੂ ਏ, ਆਪਣਾ ਸੌਂਫ ਏ, ਜਵੈਣ ਏ, ਕਾਲਾ ਲੂਣ ਏ, ਸਫੈਦ ਨਮਕ ਏ, ਪਨੀਰ ਏ, ਔਰ ਉਹ ਸੁਰਖ ਮਿਰਚ ਏ, ਇਹਨਾਂ ਸਾਰਿਆਂ ਨੂੰ ਅਸੀਂ ਮਿਲਾ ਕੇ ਔਰ ਉਹਦੇ 'ਚ ਦਹੀਂ ਪਾ ਦਿੰਦੇ ਹਾਂ ਔਰ ਤੇਲ ਪਾ ਕੇ ਅਤੇ ਉਹ ਤਿਆਰ ਕਰ ਲੈਂਦੇ ਹਾਂ। ਅੱਛਾ, ਇਹ ਸਾਰੀ ਚੀਜ਼ਾਂ ਕਿੰਨੀਆਂ ਲੈਂਦੇ ਹੋ? ਸਰ, ਇਹ ਅਸੀਂ ਕਿਸੇ ਟਾਈਮ 2-2 ਮਾਣ ਦੇ ਵੀ ਉਹਨਾਂ ਦੀ ਮਕਦਾਰ ਰੱਖ ਲਈ ਦੀ ਹੈ, ਉਹ ਆਪਣਾ ਟਾਈਮ ਹੈ, ਆਪਣਾ ਇੱਕ ਤਰੀਕਾਕਾਰ ਹੁੰਦਾ ਕਿ ਤੁਸੀਂ 2 ਮਹੀਨੇ ਦਾ ਮਸਾਲਾ ਬਣਾਉਣਾ, 3 ਮਹੀਨੇ ਦਾ ਬਣਾਉਣਾ, ਕਿਉਂਕਿ 3-4 ਮਹੀਨੇ ਖਰਾਬ ਨਹੀਂ ਮਸਾਲਾ ਹੁੰਦਾ। ਨਹੀਂ ਸਰ, ਪੁੱਛਣ ਦਾ ਮਕਸਦ ਹੈ ਕਿ ਇਹ ਸਾਰੀਆਂ ਚੀਜ਼ਾਂ ਹਮ ਵਜ਼ਨ ਲੈਣੀਆਂ ਨੇ ਇੱਕੋ ਜਿੰਨੀਆਂ ਜਾਂ ਕਿ ਕੋਈ ਚੀਜ਼ ਜ਼ਿਆਦਾ ਕੋਈ ਕੰਮ? ਇੱਕੋ ਵਜ਼ਨ ਦੀਆਂ ਸਾਰੀਆਂ ਚੀਜ਼ਾਂ ਲੈਣੀਆਂ ਨੇ ਜੀ।
ਅੱਛਾ ਤੁੰਮੇ ਤੁਸੀਂ ਖੁਸ਼ਕ ਲੈਂਦੇ ਹੋ ਜਾਂ ਸਬਜ਼ ਲੈਂਦੇ ਹੋ? ਸਬਜ਼ ਲੈ ਕੇ ਅਸੀਂ ਫਿਰ ਉਹਨਾਂ ਨੂੰ ਖੁਸ਼ਕ ਕਰ ਲੈਂਦੇ ਹਾਂ ਜੀ। ਅੱਛਾ, ਕੋਈ ਬੰਦਾ ਅਗਰ ਬਣਾਉਣਾ ਚਾਹੁੰਦਾ ਹੈ, ਅਗਰ ਉਹ ਇੱਕ ਕਿਲੋ ਚੀਜ਼ਾਂ ਸਾਰੀਆਂ ਲਵੇ, ਤਾਂ ਸਾਰੀਆਂ ਤੁੰਮਾਂ ਜਿਹੜਾ ਤੁਸੀਂ ਨਿਮਕ ਦੱਸਿਆ ਜੀ, ਕਾਲਾ ਨਿਮਕ, ਸੋਏ, ਪਨੀਰ, ਸਾਰਾ ਕੁਛ ਇੱਕ ਕਿਲੋ ਹੀ ਪਾਵੇ? ਇੱਕ ਇੱਕ ਕਿਲੋ ਪਾਵੇ ਜੀ ਸਭ ਕੁਛ। ਫੀ ਜਾਨਵਰ ਨੂੰ ਤਕਰੀਬਨ ਕਿੰਨਾ ਦੇਣਾ ਹੁੰਦਾ? ਉਹ 100 ਗ੍ਰਾਮ ਦੇ ਦਿੱਤਾ ਜਾਵੇ ਜੀ। ਅੱਛਾ, ਅਗਰ ਉਹ ਰੋਜ਼ ਦੇਣਾ ਚਾਹੁੰਦਾ ਤੇ, ਨਹੀਂ ਤੇ ਹਫ਼ਤੇ ਬਾਅਦ ਪਾਈਆ ਉਹਨੂੰ ਦੇ ਦਿੱਤਾ ਜਾਵੇ। ਠੀਕ ਹੋ ਗਿਆ। ਅੱਛਾ ਸਰ, ਇਸ ਤੋਂ ਪਹਿਲਾਂ ਜਿਹੜਾ ਫਲਾਕ ਤੁਸੀਂ ਵੇਚਿਆ ਹੈ, ਉਹਦੇ ਵਿੱਚ ਤੁਹਾਡਾ ਕੀ ਕੀਮਤ ਫਰੋਖਤ ਕੀ ਸੀ? ਉਹਦੇ 'ਚ ਮੈਨੂੰ ਜੀ 2,30,000 ਐਵਰੇਜ ਮੈਂ ਡੰਗਰ ਵੇਚੇ ਨੇ। ਅੱਛਾ, ਲੇਕਿਨ ਹੁਣ ਕਿਉਂਕਿ ਬਹੁਤ ਜ਼ਿਆਦਾ ਮਹਿੰਗਾਈ ਹੋ ਗਈ, ਹੁਣ ਝੋਟੀ ਬਹੁਤ ਮਹਿੰਗੀ ਹੋ ਗਈ ਹੈ, ਅਤੇ ਇਹ ਅੱਜ ਤੋਂ 2 ਸਾਲ ਪਹਿਲਾਂ 2 ਸਾਲ ਪਹਿਲਾਂ ਮੈਂ ਵੇਚਦਾ ਰਿਹਾ, ਐਵਰੇਜ 2,30,000-35,000 ਮੇਰੀ ਝੋਟੀ ਵਿਕਦੀ ਸੀ, ਲੇਕਿਨ ਹੁਣ ਮਹਿੰਗਾਈ ਬਹੁਤ ਜ਼ਿਆਦਾ ਹੋ ਗਈ ਹੈ, ਹੁਣ ਜ਼ਾਹਰ ਹੈ ਝੋਟੀ ਮਹਿੰਗੀ ਮਿਲੇਗੀ। ਉਦੋਂ ਤੁਹਾਡੀ ਕੀਮਤ ਖਰੀਦ ਕੀ ਸੀ? ਉਦੋਂ ਮੇਰੀ ਜਿਹੜੀ 70-80,000 ਰੁਪਇਆ ਕੀਮਤ ਖਰੀਦ ਹੁੰਦੀ ਸੀ ਜੀ। 80-85-90 ਇੱਥੇ ਤੱਕ ਖਰੀਦ ਹੁੰਦੀ ਸੀ ਮੇਰੀ ਜੀ। ਅੱਛਾ ਅੱਛਾ, ਤਾਂ ਤੁਸੀਂ ਕੀ ਕਹੋਗੇ, ਇਹ ਝੋਟੀ ਫਾਰਮਿੰਗ ਜਿਹੜਾ ਹੈ ਇਹ ਮੁਨਾਫਾ ਬਖਸ਼ ਕਾਰੋਬਾਰ ਹੈ ਜਾਂ ਡੇਅਰੀ ਫਾਰਮਿੰਗ ਮੁਨਾਫਾ ਬਖਸ਼ ਹੈ? ਇਹ ਜ਼ਿਆਦਾ ਮੁਨਾਫਾਦਾਰ ਹੈ ਕਿਉਂਕਿ ਇਹਦੇ 'ਚ ਖੇਚਲ ਘੱਟ ਹੈ। ਅੱਛਾ, ਐਫਰਟ ਘੱਟ ਕਰਨੀ ਪੈਂਦੀ ਹੈ, ਲੇਕਿਨ ਜਿਹੜਾ ਵੀ ਕੰਮ ਕਰਨਾ ਪਵੇ ਉਹਦੇ 'ਤੇ ਡਿਊਟੀ 'ਤੇ ਦੇਵੋ, ਅਗਰ ਇਹਦੇ 'ਤੇ ਅੱਛਾ ਟਾਈਮ ਦਈਏ, ਨਿਗਰਾਨੀ ਕਰੀਏ, ਤਾਂ ਇਹ ਬਹੁਤ ਅੱਛਾ ਕੰਮ ਹੈ, ਬੱਚੇਦਾਰ ਹੈ, ਅਤੇ ਅਗਰ ਇਹਦੇ 'ਤੇ ਟਾਈਮਿੰਗ ਪੂਰੀ ਦਈਏ ਤਾਂ ਜੀ। ਅੱਛਾ, ਅਗਰ ਤੁਸੀਂ ਕਿਉਂਕਿ ਸਬਜ਼ ਚਾਰਾ ਵੀ ਇਸਤੇਮਾਲ ਕਰਦੇ ਹੋ, ਸਾਇਲੇਜ ਵੀ ਕਰਦੇ ਹੋ, ਅਗਰ ਕੋਈ ਬੰਦਾ ਸਬਜ਼ ਚਾਰੇ 'ਤੇ ਇਹ ਕੰਮ ਕਰਨਾ ਚਾਹੇ, ਤੁਹਾਨੂੰ ਕੀ ਲੱਗਦਾ ਉਹ ਪ੍ਰੋਫਿਟ 'ਚ ਆਏਗਾ ਜਾਂ ਨੁਕਸਾਨ 'ਚ ਆਏਗਾ? ਉਹ ਕਾਮਯਾਬ ਨਹੀਂ ਹੋ ਸਕੇਗਾ, ਉਹਦੇ ਕੋਲ ਇੰਨੀ ਲੇਬਰ ਨਹੀਂ ਮਿਲ ਸਕੇਗੀ, ਔਰ ਉਹ ਇੰਨਾ ਮੇਨਟੇਨ ਨਹੀਂ ਕਰ ਸਕੇਗਾ ਸਬਜ਼ ਚਾਰੇ 'ਤੇ। ਕੁਛ ਟਾਈਮ ਉਸ 'ਤੇ ਚਾਰਾ ਚੱਲ ਸਕਦਾ, ਲੇਕਿਨ ਇੰਨਾ ਲੰਮੇ ਪੀਰੀਅਡ ਉਸਦੇ ਚਾਰੇ ਉੱਤੇ ਇਹਨਾਂ ਜੀ ਫਾਰਮਰ ਨੂੰ ਜਿਹੜਾ ਨਾ ਉਹ ਨਹੀਂ ਕਾਮਯਾਬ ਹੋ ਸਕਦਾ। ਅੱਛਾ ਸਰ, ਤੁਹਾਡੇ ਫਾਰਮ 'ਤੇ ਸਾਇਲੇਜ ਦੀ ਵਜ੍ਹਾ ਨਾਲ ਕੋਈ ਮਸਾਇਲ ਆਏ ਨੇ? ਸਾਡੇ ਫਾਰਮ 'ਤੇ ਜੀ ਸਾਇਲੇਜ ਦੀ ਵਜ੍ਹਾ ਨਾਲ ਕੋਈ ਮਸਾਇਲ ਨਹੀਂ ਆਏ, ਕਿਉਂਕਿ ਅਸੀਂ ਸਰ੍ਹੋਂ ਦਾ ਤੇਲ ਔਰ ਮਸਾਲਾ ਰੈਗੂਲਰ ਦਿੰਦੇ ਹਾਂ, ਜਿਹੜੇ 2 ਚੀਜ਼ਾਂ ਦਿੰਦੇ ਰਹਾਂਗੇ ਅਤੇ ਅਗਰ ਮਸਾਇਲ ਨਹੀਂ ਆਉਂਦੇ। ਜਿਹੜੇ ਲੋਕ ਮਸਾਲਾ ਨਹੀਂ ਦਿੰਦੇ, ਸੈਲੇਜ ਖੁਸ਼ਕ ਹੁੰਦਾ, ਤੇਲ ਨਹੀਂ ਦਿੰਦੇ, ਉਹਨਾਂ ਦੇ ਮਸਾਇਲ ਆਉਂਦੇ ਨੇ। ਮਾਸ਼ਾਅੱਲਾ ਮੇਰੀ ਕੋਲ 200 ਝੋਟੀ ਹੈ, ਕੋਈ ਝੋਟੀ ਨੇ ਪਿੱਛਾ ਨਹੀਂ ਕੱਢਿਆ, ਕਿਸੇ ਝੋਟੀ ਨੇ ਭਾਰ ਨਹੀਂ ਪਾਇਆ, ਸੈਲੇਜ ਦੀ ਵਜ੍ਹਾ ਨਾਲ ਕਿਸੇ ਕਿਸਮ ਦਾ ਮਸਾਇਲ ਸੈਲੇਜ ਤੋਂ ਮਸਲਾ ਨਹੀਂ ਆਇਆ। ਅੱਛਾ, ਕੁਛ ਲੋਕ ਕਹਿੰਦੇ ਨੇ ਜੀ ਸਾਇਲੇਜ ਦੀ ਵਜ੍ਹਾ ਤੋਂ ਝੋਟੀਆਂ ਜਿਹੜੀਆਂ ਨੇ ਉਹ ਰਿਪੀਟਰ ਹੋ ਜਾਂਦੀਆਂ ਨੇ ਜੀ, ਉਹ ਬੱਚੇ ਸੁੱਟ ਦਿੰਦੀਆਂ ਨੇ, ਅਬੋਰਸ਼ਨ ਹੋ ਜਾਂਦਾ, ਕੋਈ ਐਸਾ ਮਸਲਾ ਆਇਆ? ਮੇਰੇ ਫਾਰਮ ਦੇ ਹੁਣ ਤੱਕ ਕੋਈ ਮਸਲਾ ਨਹੀਂ ਆਇਆ ਜੀ। ਅੱਛਾ, ਅਤੇ ਅਲਹਮਦੁਲਿਲਾ ਮੇਰੇ ਠੀਕ ਹੈ, ਕਿਉਂਕਿ ਮੈਂ ਨਾ ਮਸਾਲੇ ਦੇ ਔਰ ਤੇਲ ਦੇ ਨਾ ਜੀ, ਉਹ ਮੈਂ ਖੁਦ ਆਪਣੀ ਨਿਗਰਾਨੀ ਵਿੱਚ ਪਵਾਉਂਦਾ। ਅੱਛਾ, ਤੁਸੀਂ ਫਾਰਮਰ ਨੂੰ ਕੀ ਮਸ਼ਵਰਾ ਦੇਵੋਗੇ, ਸਾਇਲੇਜ ਉੱਤੇ ਅਗਰ ਝੋਟੀ ਫਾਰਮਿੰਗ ਕੀਤੀ ਜਾਵੇ ਤਾਂ ਬਿਹਤਰ ਹੈ? ਹਾਂਜੀ, ਫਾਰਮਰ ਨੂੰ ਮੈਂ ਮਸ਼ਵਰਾ ਹੀ ਦੇਣਾ ਕਿ ਅਗਰ ਉਹਨੇ ਕਰਨੀ ਤਾਂ ਸਾਇਲੇਜ ਸਭ ਤੋਂ ਬਿਹਤਰ ਹੈ, ਪੱਠਿਆਂ ਦੇ ਚਾਰੇ ਦੇ ਸਬਜ਼ ਚਾਰੇ ਦੇ ਇੰਨਾ ਨਹੀਂ ਕੰਟਰੋਲ ਹੋ ਸਕਦਾ, ਸੈਲੇਜ ਦੇ ਉੱਤੇ ਅੱਛੇ ਜਾਨਵਰ ਤਿਆਰ ਵੀ ਅੱਛੇ ਜਾਨਵਰ ਹੋ ਜਾਂਦੇ ਨੇ। ਅੱਛਾ ਸਰ, ਇਹ ਦੱਸੋ ਕਿ ਤੁਹਾਨੂੰ ਕਿਉਂਕਿ ਕੰਮ ਕਰਨਾ ਕਾਫੀ ਅਰਸਾ ਹੋ ਗਿਆ, ਇਹ ਝੋਟੀ ਫਾਰਮਿੰਗ ਜਾਂ ਡੇਅਰੀ ਫਾਰਮਿੰਗ ਜਾਂ ਜਾਨਵਰਾਂ ਦੀ ਕੋਈ ਵੀ ਫਾਰਮਿੰਗ ਹੈ, ਇਸ ਤੋਂ ਵਿੱਚ ਸਭ ਤੋਂ ਜ਼ਿਆਦਾ ਮੁਸ਼ਕਿਲ ਤੁਹਾਨੂੰ ਕਿਹੜੀ ਪੇਸ਼ ਆਈ? ਹੁਣ ਤੱਕ ਤਾਂ ਸਾਨੂੰ ਤਾਂ ਕੋਈ ਮੁਸ਼ਕਿਲ ਨਹੀਂ ਆਈ ਜੀ, ਇਹਨਾਂ ਦਾ ਮਸਲਾ ਨਹੀਂ ਨਹੀਂ ਲੇਬਰ ਦਾ ਸਾਨੂੰ, ਕਿਉਂਕਿ ਮੈਂ ਲੇਬਰ ਨਾਲ ਬਹੁਤ ਜ਼ਿਆਦਾ ਪਿਆਰ ਕਰਨਾ, ਇਸ ਗੱਲੋਂ ਲੇਬਰ ਦਾ ਮੈਂ ਖੁਦ ਬਹੁਤ ਧਿਆਨ ਕਰਨਾ, ਲੇਬਰ ਮੇਰੇ ਕੋਲ ਨਹੀਂ ਹੋ ਜਾਂਦੀ ਜੀ, ਅਤੇ ਹੋਰ ਮੈਨੂੰ ਇਹਦੇ ਵਿੱਚ ਕੋਈ ਮਸਲਾ ਮਸਾਇਲ ਨਹੀਂ ਆਇਆ। ਮੇਰੀ ਕੋਈ ਝੋਟੀ ਜਿਹੜੀਆਂ ਨੇ ਸਭ ਅਲਹਮਦੁਲਿਲਾ ਤੰਦਰੁਸਤ ਨੇ, ਛੋਟੀ ਮੋਟਾ ਸੱਟ ਲੱਗ ਜਾਂਦੀ ਹੈ ਫਾਰਮ ਦੇ ਵਿੱਚ, ਝੋਟੀਆਂ ਦੇ ਵਿੱਚ ਸੱਟ ਲੱਗਦੀ ਹੈ, ਉਹਦੇ ਤੋਂ ਇਲਾਵਾ ਕੋਈ ਮਸਲਾ ਨਹੀਂ ਹੁਣ ਤੱਕ ਆਇਆ। ਅੱਛਾ, ਡੇਅਰੀ ਫਾਰਮਿੰਗ ਵਾਸਤੇ ਕਿਹੜੀ ਕਿਹੜੀ ਚੀਜ਼ਾਂ, ਝੋਟੀ ਫਾਰਮਿੰਗ ਵਾਸਤੇ ਮਤਲਬ ਸਾਡੇ ਕੋਲ ਖੁਰਾਕ ਹੋਣੀ ਚਾਹੀਦੀ ਹੈ, ਲੇਬਰ ਹੋਣੀ ਚਾਹੀਦੀ ਹੈ, ਅਤੇ ਪੈਸਾ ਹੋਣਾ ਚਾਹੀਦਾ, ਸਾਰੀ ਗੱਲ ਅਤੇ ਇਹ ਕੰਮ ਠੀਕ ਹੈ? ਠੀਕ ਹੈ ਸਰ, ਬਹੁਤ ਸ਼ੁਕਰੀਆ, ਮਿਹਰਬਾਨੀ, ਥੈਂਕ ਯੂ ਸਰ। ਅੱਛਾ, ਇਸਦੇ ਵਿੱਚ ਪਤਾ ਨਹੀਂ ਕਿਹੜੀ ਕਿਹੜੀ ਚੀਜ਼ਾਂ ਰਹਿ ਗਈਆਂ ਨੇ।